ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ, ਉੱਥੋਂ 2 ਕਿਲੋਮੀਟਰ ਹੀ ਪੈਂਦਾ, ਸੁਲਤਾਨਵਿੰਡ ਏਰੀਆ। ਸੁਲਤਾਨਵਿੰਡ ਏਰੀਆ 'ਚ ਇੱਕ ਟਰੱਸਟ ਹੈ, ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰੱਸਟ, ਜਿੱਥੇ ਬੱਚੀਆਂ ਨੇ, 200 ਦੇ ਕਰੀਬ ਬੱਚੀਆਂ ਨੇ, ਇਹਨਾਂ ਦੀ ਪਰਵਰਿਸ਼ ਹੁੰਦੀ ਹੈ। ਇਹਨਾਂ ਨੂੰ ਦੁਨਿਆਵੀ ਐਜੂਕੇਸ਼ਨ ਦੇ ਨਾਲ ਨਾਲ ਧਾਰਮਿਕ ਵਿੱਦਿਆ, ਨਿਤਨੇਮ ਕਰਨਾ ਅਤੇ ਹੋਰ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਨੇ, ਖਾਸ ਕਰਕੇ ਸਿੱਖੀ ਰੋਹ ਰੀਤਾਂ, ਉਹਨਾਂ ਦੇ ਨਾਲ ਜੋੜਿਆ ਜਾਂਦਾ। ਸੋ ਬੜਾ ਚੰਗਾ ਲੱਗਦਾ ਇੱਥੇ ਅਸੀਂ ਸਾਰੇ ਅੱਜ ਅਸੀਂ ਮੌਜੂਦ ਹਾਂ। ਮੈਨੂੰ ਤੁਸੀਂ ਸਾਰੇ ਜਾਣਦੇ ਹੋ, ਇਹ ਟਰੱਸਟ ਨੂੰ ਬੀਬੀ ਸੰਦੀਪ ਕੌਰ ਖਾਲਸਾ ਚਲਾ ਰਹੇ ਨੇ। ਬੀਬੀ ਸੰਦੀਪ ਕੌਰ ਖਾਲਸਾ ਮੈਨੂੰ ਲੱਗਦਾ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ। ਉਹਨਾਂ ਵੱਲੋਂ ਇਹ ਟਰੱਸਟ ਚਲਾਇਆ ਜਾ ਰਿਹਾ, ਉਹਨਾਂ ਵੱਲੋਂ ਇਹਨਾਂ ਬੱਚੀਆਂ ਨੂੰ ਸਾਂਭਿਆ ਜਾ ਰਿਹਾ, ਇਹਨਾਂ ਬੱਚੀਆਂ ਦੀ ਦੇਖਭਾਲ ਕੀਤੀ ਜਾ ਰਹੀ ਹੈ। ਪਿਛਲੇ 20 ਸਾਲ ਤੋਂ ਲਗਾਤਾਰ ਉਹ ਇਹ ਸੇਵਾ ਨਿਭਾ ਰਹੇ ਨੇ। ਬੱਚੀਆਂ ਛੋਟੀਆਂ ਹੁਣ ਇੱਥੇ ਆਉਂਦੀਆਂ ਨੇ, ਵੱਡੀਆਂ ਹੋ ਕੇ ਸਿੱਖਿਆ ਗ੍ਰਹਿਣ ਕਰਕੇ ਜਦੋਂ ਵੱਡੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਇਹ ਬੀਬੀ ਸੰਦੀਪ ਕੌਰ ਖਾਲਸਾ ਹੋਰੀ ਉਹਨਾਂ ਬੱਚੀਆਂ ਦਾ ਵਿਆਹ ਕਰਕੇ ਉਹਨਾਂ ਨੂੰ ਆਪਣੇ ਆਪਣੇ ਘਰ ਤੋਰਦੇ ਨੇ। ਹਰ ਬੱਚੀ ਦੀ ਆਪਣੀ ਦਾਸਤਾਨ ਹੈ, ਆਪਣੀ ਦਰਦ ਕਹਾਣੀ ਹੈ। ਅਤੇ ਉਹ ਬੱਚੀ ਕਿੱਥੇ ਗਈ ਛੋਟੀ, ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਸੀ, ਉਹ ਖੇਡਦੀ ਖੇਡਦੀ ਬੱਚੀ ਚਲੀ ਗਈ ਉੱਧਰ। ਅਤੇ ਬਹੁਤ ਵਧੀਆ ਲੱਗਦਾ ਕਿ ਦੇਖੋ ਸਾਰਾ ਕੁਛ ਕਿੰਨਾ ਵਧੀਆ ਹੈਗਾ। ਹਰ ਬੱਚਾ ਉਹਦੇ ਚਿਹਰੇ 'ਤੇ ਮੁਸਕਰਾਹਟ ਹੈ, ਹਰ ਬੱਚੇ ਦੀ ਅੱਖ 'ਚ ਚਮਕ ਹੈ। ਇਸ ਤਰ੍ਹਾਂ ਨਹੀਂ ਕੋਈ ਬੱਚਾ ਇੱਥੇ ਮੰਨਿਆ ਕਿ ਛੋਟੀ ਉਮਰ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਆਉਂਦਾ, ਪਰ ਇੱਥੇ ਖੇਡ ਕੇ ਉਸਨੂੰ ਇੱਥੇ ਮਾਂ ਦਾ ਪਿਆਰ ਵੀ ਮਿਲਦਾ, ਪਿਤਾ ਦੀ ਜੋ ਕਾਇਦੇ ਵਿੱਚ ਰਹਿਣ ਦੀ ਇੱਕ ਤਾਕੀਦ ਹੁੰਦੀ ਆ ਉਹ ਵੀ ਮਿਲਦੀ ਆ, ਸਾਰਾ ਕੁਛ ਮਿਲਦਾ, ਉਹ ਸਿੱਖਿਆ ਵੀ ਮਿਲਦੀ ਹੈ। ਅਤੇ ਅਸੀਂ ਦੇਖਦੇ ਹਾਂ ਇਹ ਬੱਚੀ ਦੇ ਸੂਟ ਬਹੁਤ ਵਧੀਆ ਪਾਇਆ ਹੋਇਆ, ਦੇਖੋ ਹੈ ਨਾ, ਸਾਰੇ ਬੱਚਿਆਂ ਦੇ ਕੱਪੜੇ ਕਿੰਨੇ ਅੱਛੇ ਨੇ, ਕਿੰਨੀ ਵਧੀਆ ਇਹਨਾਂ ਨੂੰ ਸਿੱਖਿਆ ਮਿਲਦੀ ਹੈ। ਬੀਬੀ ਸੰਦੀਪ ਕੌਰ ਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਦੋਂ ਵੀ ਅੰਮ੍ਰਿਤਸਰ ਆਓ, ਸੰਗਤਾਂ ਨੂੰ ਬੇਨਤੀ ਆ ਕਿ ਇਸ ਟਰੱਸਟ ਵਿੱਚ, ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰੱਸਟ ਵਿੱਚ ਜ਼ਰੂਰ ਹੋ ਕੇ ਜਾਓ, ਇਹਨਾਂ ਬੱਚੀਆਂ ਨੂੰ ਮਿਲ ਕੇ ਜਾਓ। ਇਹਨਾਂ ਬੱਚੀਆਂ ਨੂੰ ਤੁਹਾਡੀ ਸਭ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਇਹਨਾਂ ਦੇ ਸਿਰ 'ਤੇ ਮਾਂ ਬਾਪ ਦਾ ਸਾਇਆ ਨਹੀਂ ਰਿਹਾ ਹੈਗਾ, ਇਹਨਾਂ ਨੂੰ ਪੜ੍ਹਾਈ ਵਿੱਚ ਕਾਮਯਾਬ ਕਰ ਲਈ ਆਪ ਸੰਗਤਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਜਿਵੇਂ ਕਿ ਹੁਣ ਲੰਗਰ ਹਾਲ ਦੀ ਜਿਹੜੀ ਉਸਾਰੀ ਹੈਗੀ ਆ ਉਹ ਸ਼ੁਰੂ ਹੋ ਚੁੱਕੀ ਹੈਗੀ ਆ। ਆਪ ਜਦੋਂ ਵੀ ਆਓ ਆਪਣਾ ਦਸਵੰਧ ਜ਼ਰੂਰ ਲੰਗਰ ਹਾਲ ਦੀ ਉਸਾਰੀ ਲਈ, ਇਹਨਾਂ ਬੱਚਿਆਂ ਦੀ ਐਜੂਕੇਸ਼ਨ ਲਈ ਕੁਛ ਨਾ ਕੁਛ ਹਿੱਸਾ ਜਿਹੜਾ ਦਸਵੰਧ ਦਾ ਜ਼ਰੂਰ ਇਹਨਾਂ ਬੱਚਿਆਂ ਦੇ ਲਈ ਭੇਜੋ।